वन वॉइस कैनेडा ਅਸੀਂ ਤਾਂ ਸ਼ੁਰੂ ਕੀਤੀ ਸੀ ਕਿਉਂਕਿ ਇੱਥੇ ਜੋ ਬੱਚੇ ਆ ਰਹੇ ਸੀਗੇ ਇੰਟਰਨੈਸ਼ਨਲ ਸਟੂਡੈਂਟਸ ਤਾਂ ਉਹਨਾਂ ਨੂੰ ਮੁਸ਼ਕਲਾਂ ਬਹੁਤ ਆ ਰਹੀਆਂ ਸੀ ਮੂਹਰਿਓਂ ਐਂਡ ਆਪਾਂ ਦੇਖ ਰਹੇ ਸੀਗੇ ਕਿ ਉਹਨਾਂ ਦੇ ਲਈ ਰਿਸੋਰਸਿਸ ਇੱਥੇ ਹੈ ਨਹੀਂ ਸੀਗੇ ਜਾਂ ਬਹੁਤ ਘੱਟ ਸੀਗੇ ਜਾਂ ਉਹਨਾਂ ਨੂੰ ਜਾਣਕਾਰੀ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ ਸਪੈਸ਼ਲੀ ਦ ਲਾਜ਼ ਐਂਡ ਪਾਲਿਸੀਜ਼ ਆਫ ਕੈਨੇਡਾ ਐਂਡ ਜੋ ਲੀਗਲ ਰਾਈਟਸ ਹੁੰਦੇ ਨੇ ਉਹਨਾਂ ਦੇ ਉਹਨਾਂ ਨੂੰ ਕੁਛ ਮਾਲੂਮ ਨਹੀਂ ਸੀ ਜਾਂ ਥੋੜ੍ਹਿਆਂ ਨੂੰ ਪਤਾ ਸੀ ਬਟ ਦੇ weren't able to really give that knowledge and awareness to others. ਬਹੁਤ ਸੰਸਥਾ ਇਸ One Voice Canada ਨੂੰ support ਕਰਕੇ ਇਹ ਖੜਾ ਕੀਤਾ ਸੀ and the reason being is because we were noticing lots of mental health issues, suicide rates going up, ਬੱਚਿਆਂ ਦੀ ਜੋ ਕਹਿ ਲਓ rebellious attitudes ਹੋ ਰਹੇ ਸੀਗੇ you know ਬੇਸਮੈਂਟਾਂ ਦੀਆਂ ਕਈ ਵਾਇਰਲ ਵੀਡੀਓਜ਼ ਨਿਕਲ ਰਹੀਆਂ ਸੀਗੀਆਂ ਸੋ ਅਸੀਂ ਉਹਦੇ ਵਿੱਚ ਇਹ ਦੇਖਿਆ ਕਿ ਇਹਨਾਂ ਬੱਚਿਆਂ ਦੇ ਕੋਲ ਕੋਈ ਗਾਈਡੈਂਸ ਹੈ ਨਹੀਂ ਗੀ ਜਿਹੜੇ ਪ੍ਰਾਈਵੇਟ ਕਾਲਜਸ ਦੇ ਵਿੱਚ ਥਰੂ ਆਉਂਦੇ ਨੇ ਉਸ ਸਿਸਟਮ ਦੇ ਵਿੱਚ ਜਾਂ ਉੱਧਰੋਂ ਆਲਰੇਡੀ ਐਕਸਪਲੋਇਟੇਸ਼ਨ ਹੁੰਦੀ ਆ ਇਮੀਗ੍ਰੇਸ਼ਨ ਕੰਸਲਟੈਂਟ ਵੱਲੋਂ ਉਹ ਸ਼ੁਰੂ ਤੋਂ ਹੀ ਉਹਨਾਂ ਨੂੰ ਮੈਂਟਲ ਹੈਲਥ ਆਲਰੇਡੀ ਸ਼ੁਰੂ ਹੋ ਜਾਂਦੀ ਹੋਈ ਹੈਗੀ ਆ ਇੱਥੇ ਆ ਕੇ ਪਹੁੰਚਦੇ ਆਂ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਕਿੱਥੇ ਆ ਗਏ it's not that difficult to guide them once you get a hold of them. Problem ਇਹ ਹੁੰਦੀ ਆ ਕਿ ਇਹ ਵਿਚਾਰੇ ਸਾਡੇ ਕੋਲ you know like eventually they come to One Voice Canada and then we're guiding them which is problematic because ਜਿਹੜੇ non-profit ਆਪਾਂ ਨੇ organization ਜਿੰਨੇ ਵੀ ਖੜੇ ਹੋਏ ਨੇ ਇਹ ਸਭ ਤਾਂ ਹੀ ਖੜੇ ਹੋਏ ਨੇ because there's nobody for them. They may be able to get them that PR but they might charge them more now, right? So we're facing that. ਹੁਣ ਕੱਲ ਦੀ ਇਹੀ ਸਾਡੇ ਕੋਲ concerns ਆ ਰਹੇ ਨੇ ਕਿ ਬੱਚੇ ਫੇਰ exploit ਹੋਣਗੇ 6 ਮਹੀਨਿਆਂ ਲਈ ਜਦੋਂ ਤੱਕ ਉਹਨਾਂ ਨੂੰ ਆਹ PR process ਨਹੀਂ ਹੁੰਦਾ ਪੂਰਾ 40,000 ਜਿੰਨੇ ਵੀ ਹੈਗੇ ਨੇ so that's our worry now. So on one hand you've made a good decision, on the other hand it's still not solving the problem. ਚੈਨਲ ਪੰਜਾਬੀ ਵੇਖਦੇ ਵੀਰਸ ਦਾ ਸਵਾਗਤ ਹੈ ਅੱਜ ਦੇ ਫਰੰਟਲਾਈਨ ਪ੍ਰੋਗਰਾਮ ਵਿੱਚ ਮੈਂ ਤੁਹਾਡੀ ਆਪਣੀ ਸੁਖੀ ਅੱਜ ਜਿਹੜੀ ਸਾਡੀ ਗੱਲਬਾਤ ਹੋ ਰਹੀ ਹੈ ਵਿਸ਼ੇਸ਼ ਸਟੂਡੈਂਟਸ ਦੇ ਉੱਤੇ ਆ ਤੁਸੀਂ ਜਾਣਦੇ ਇੰਟਰਨੈਸ਼ਨਲ ਸਟੂਡੈਂਟਸ ਖਾਸ ਕਰਕੇ ਸਾਡੇ ਪੰਜਾਬ ਤੋਂ ਸਰੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ ਕਈ ਸੰਸਥਾ ਖਾਸ ਕਰਕੇ ਵਨ ਵੌਇਸ ਕੈਨੇਡਾ ਜੋ ਕਿ ਇਹ ਸਟੂਡੈਂਟਸ ਵਾਸਤੇ ਇੱਥੇ ਕਾਫੀ ਸਹੂਲਤਾਂ ਇਹਨਾਂ ਨੇ ਕੀਤੀਆਂ ਹੋਈਆਂ ਆ ਸੈਟ ਅਪ ਐਂਡ ਸਪੈਸ਼ਲੀ ਇਨ ਸਰੀ ਸੋ ਜਿਹੜੇ ਇਹਨਾਂ ਨੇ ਇੱਕ ਰਿਪੋਰਟ ਕੱਢੀ ਆ ਉਹਦੇ ਵਿੱਚ ਇਹ ਦੱਸਿਆ ਜਾਂਦਾ ਵੀ ਜਿਹੜਾ ਇੱਥੇ ਕੈਨੇਡਾ ਆਉਣ ਦੇ ਵਿੱਚ ਇੱਕ ਕਲਚਰ ਸ਼ੌਕ ਹੁੰਦਾ ਆ ਇੱਕ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨੀ ਆ ਸਟੱਡੀਜ਼ ਹੁੰਦੀ ਆ ਕੰਮਕਾਰ ਹੁੰਦਾ ਆ ਉਹਦੇ ਵਿੱਚ ਜਿਹੜਾ ਮੈਂਟਲ ਹੈਲਥ ਹੈ ਉਹ ਕਿਵੇਂ ਇਫੈਕਟ ਹੁੰਦਾ ਸਟੂਡੈਂਟਸ ਦਾ ਅਤੇ ਜਿਹੜੀ ਇੱਕ ਆਈ ਥਿੰਕ ਦੁੱਖ ਵਾਲੀ ਜਿਹੜੀ ਖਬਰ ਆ ਕਿ ਜਿਹੜਾ ਸੁਸਾਈਡ ਰੇਟ ਆ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਵੱਧ ਰਿਹਾ ਜਾ ਰਿਹਾ ਖਾਸ ਕਰਕੇ ਸਟੂਡੈਂਟਸ ਦੇ ਵਿੱਚ ਸੋ ਅੱਜ ਸਾਡੇ ਨਾਲ ਦਪਿੰਦਰ ਕੌਰ ਸਰਾਮ ਪਹੁੰਚੇ ਹੋਏ ਆ ਜਿਹੜੇ ਇੱਕ ਫਾਊਂਡਰ ਹੈਗੇ ਆ ਵਨ ਵੌਇਸ ਕੈਨੇਡਾ ਸੋ ਉਹ ਥੋੜ੍ਹੇ ਜਿਹੇ ਰਿਪੋਰਟ ਬਾਰੇ ਸਾਨੂੰ ਦੱਸਣਗੇ ਤੇ ਕੀ ਇਹਨਾਂ ਦੇ ਵਿੱਚ ਫਾਈਂਡਿੰਗ ਸੀਗੀ ਸੋ ਦਪਿੰਦਰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੇ ਜੀ ਆਈ ਨੂੰ ਥੈਂਕ ਯੂ ਫॉर ਜੁਆਇਨਿੰਗ ਅਸ ਟੁਡੇ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਰੇ ਜੋ ਦੇਖਣ ਵਾਲੇ ਹੈਗੇ ਨੇ ਦਰਸ਼ਕ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸੋ ਆਈ ਜਸਟ ਵਾਂਟ ਟੂ ਅਪਰੀਸ਼ੀਏਟ ਐਂਡ ਵਿਸਾਖੀ ਦੀਆਂ ਵਧਾਈਆਂ ਦੇਣਾ ਚਾਹੁੰਦੀ ਹਾਂ ਪਹਿਲੇ ਗੱਲ ਤਾਂ ਸਾਨੂੰ ਤੁਹਾਡੇ ਆਪਣੀ ਸੰਸਥਾ ਬਾਰੇ ਦੱਸੋ ਵਨ ਵੌਇਸ ਕੈਨੇਡਾ ਹੈ ਕੀ ਹੈ ਤੇ ਇਹ ਕਦੋਂ ਤੁਸੀਂ ਸ਼ੁਰੂ ਕੀਤੀ ਸੀ ਤੇ ਕਿਉਂ ਕੀਤੀ ਸੀ ਹਾਂਜੀ ਵਨ ਵੌਇਸ ਕੈਨੇਡਾ ਅਸੀਂ ਤਾਂ ਸ਼ੁਰੂ ਕੀਤੀ ਸੀ ਕਿਉਂਕਿ ਇੱਥੇ ਜੋ ਬੱਚੇ ਆ ਰਹੇ ਸੀਗੇ ਇੰਟਰਨੈਸ਼ਨਲ ਸਟੂਡੈਂਟਸ ਤਾਂ ਉਹਨਾਂ ਨੂੰ ਮੁਸ਼ਕਲਾਂ ਬਹੁਤ ਆ ਰਹੀਆਂ ਸੀ ਮੂਹਰਿਓਂ ਐਂਡ ਆਪਾਂ ਦੇਖ ਰਹੇ ਸੀਗੇ ਕਿ ਉਹਨਾਂ ਦੇ ਲਈ ਰਿਸੋਰਸਿਸ ਇੱਥੇ ਹੈ ਨਹੀਂ ਸੀਗੇ ਜਾਂ ਬਹੁਤ ਘੱਟ ਸੀਗੇ ਜਾਂ ਉਹਨਾਂ ਨੂੰ ਜਾਣਕਾਰੀ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ ਸਪੈਸ਼ਲੀ ਦ ਲਾਜ਼ ਐਂਡ ਪਾਲਿਸੀਜ਼ ਆਫ ਕੈਨੇਡਾ ਐਂਡ ਜੋ ਲੀਗਲ ਰਾਈਟਸ ਹੁੰਦੇ ਨੇ ਉਹਨਾਂ ਦੇ ਉਹਨਾਂ ਨੂੰ ਕੁਛ ਮਾਲੂਮ ਨਹੀਂ ਸੀ ਜਾਂ ਥੋੜ੍ਹਿਆਂ ਨੂੰ ਪਤਾ ਸੀ ਬਟ ਦੇ weren't able to really give that knowledge and awareness to others ਸੋ ਤਾਂ ਕਰਕੇ ਅਸੀਂ ਇਹ ਸੰਸਥਾ ਸ਼ੁਰੂ ਕੀਤੀ ਹੈਗੀ ਆ ਸੋ ਤਕਰੀਬਨ ਕਿੰਨਾ ਚਿਰ ਹੋ ਗਿਆ ਇਹਨੂੰ ਸ਼ੁਰੂ ਕੀਤੀ ਨੂੰ ਅਤੇ ਕਿੰਨੇ ਕਿਹਦੇ ਵਿੱਚ ਇਨਵੋਲਵਡ ਹੈਗੇ ਆ ਕੌਣ ਕੌਣ ਇਹਦੇ ਵਿੱਚ ਕੰਮ ਕਰਦਾ ਅਤੇ ਕਿੰਨੇ ਸਟੂਡੈਂਟਸ ਅੱਜ ਤੱਕ ਤੁਹਾਡੇ ਕੋਲ ਆਏ ਆ ਕੋਈ ਵੀ ਹੈਲਪ ਮੰਗਣ ਵਾਸਤੇ ਹਾਂਜੀ ਸੋ ਇਹ ਆਪਾਂ ਐਕਚੁਅਲ ਵਿੱਚ ਹੁਣ ਹੋ ਗਏ ਆ 2 ਸਾਲ ਪਹਿਲਾਂ ਦੀ ਗੱਲ ਆ ਆਪਾਂ ਸ਼ੁਰੂ ਕੀਤਾ ਸੀਗਾ ਇਹ ਜਿੰਨੀਆਂ ਵੀ ਸੰਸਥਾ ਆਲਰੇਡੀ ਰਿਸੋਰਸ ਪ੍ਰੋਵਾਈਡ ਕਰਦੀਆਂ ਹੈਗੀਆਂ ਜੇ ਕਿ ਮੈਂ ਨੇਮ ਕਰਾਂ ਤਾਂ ਖਾਲਸਾ ਏਡ WSO ਗੁਰੂ ਨਾਨਕ ਫ੍ਰੀ ਕਿਚਨ ਆਪਸ਼ਨਸ ਐਂਡ ਸਮ ਆਫ ਦ ਕਾਲਜਸ ਦ ਯੂਨੀਵਰਸਿਟੀਜ਼ ਵਗੈਰਾ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਫਾਊਂਡੇਸ਼ਨ ਸਪੋਰਟ ਕੀਤੀ ਹੈਗੀ ਆ ਐਂਡ ਜਿਹੜੀ ਇਹ ਵਨ ਵੌਇਸ ਕੈਨੇਡਾ ਫਿਰ ਅਸੀਂ ਇਹਨੂੰ ਫੋਰਮ ਕੀਤਾ ਸੀ particularly for international students ਮਤਲਬ ਇਹਦੇ ਉੱਪਰ ਅਸੀਂ ਡਾਇਰੈਕਟਰ ਇੰਟਰਨੈਸ਼ਨਲ ਸਟੂਡੈਂਟ ਹੀ ਰੱਖੇ ਹੋਏ ਨੇ ਤਾਂ ਕਿ ਜਦੋਂ ਉਹ ਕੋਈ ਸਪੋਰਟ ਲੱਭਦੇ ਆ then they have an organization they can turn to. So let's talk about this report. So ਇੱਕ ਰਿਪੋਰਟ ਤੁਸੀਂ ਤਿਆਰ ਕੀਤੀ ਹੋਈ ਆ ਤੁਹਾਡੀ ਆਰਗੇਨਾਈਜੇਸ਼ਨ ਨੇ ਜਿਹਨੂੰ ਗਲੋਬਲ ਅਟੈਂਸ਼ਨ ਵੀ ਮਿਲ ਗਿਆ ਆ ਸੁਸਾਈਡ ਇੱਕ ਬਹੁਤ ਵੱਡੀ ਆਈ ਥਿੰਕ ਸਮੱਸਿਆ ਹੈ ਜੋ ਕਿ ਅਸੀਂ ਵੇਖ ਰਹੇ ਹਾਂ ਸਾਡੀ ਕਮਿਊਨਿਟੀ ਦੇ ਵਿੱਚ ਸਾਡੇ ਸਟੂਡੈਂਟਸ ਦੇ ਨਾਲ ਖਾਸ ਕਰਕੇ ਪੈਂਡੈਮਿਕ ਦਾ ਕਰਕੇ ਸੋ ਪਹਿਲੀ ਗੱਲ ਤਾਂ ਇਹ ਰਿਪੋਰਟ ਦੀ ਤੁਸੀਂ ਕਿਉਂ ਸਮਝਿਆ ਵੀ ਇਹਦੀ ਲੋੜ ਆ ਇਹ ਜਿਹੜਾ ਇਨਫੋਰਮੇਸ਼ਨ ਤੁਸੀਂ ਗੈਦਰ ਕੀਤਾ ਆ ਤੇ ਕੀ ਇਹਦੀ ਆਊਟਕਮ ਸੀ
ਹਾਂਜੀ ਸੋ ਅਸੀਂ ਤਾਂ ਇਹ ਗੈਦਰ ਕੀਤਾ ਸੀ ਇਨਫੋਰਮੇਸ਼ਨ ਕਿਉਂਕਿ ਸਾਡੇ ਨਾਲ ਇਮੀਗ੍ਰੇਸ਼ਨ ਕੰਸਲਟੈਂਟ ਵੀ ਲੱਗੇ ਹੈ ਨੇ ਜੋ ਸਹੀ ਕੰਮ ਕਰ ਰਹੇ ਨੇ ਲਾਇਰਸ ਵੀ ਲੱਗੇ ਹੈਗੇ ਨੇ ਪੁਲਿਸ ਵੀ ਲੱਗੀ ਹੈਗੀ ਆ ਵੋਲੰਟੀਅਰ ਕਰਦੇ ਨੇ ਆਪਦਾ ਟਾਈਮ ਕੱਢ ਕੇ ਸਰਟਨ ਮੈਂਬਰਸ ਹੈ ਨਾ ਐਂਡ ਨਰਸਿਸ ਵੀ ਹੈਗੀਆਂ ਨੇ ਕਾਉਂਸਲਰ ਵੀ ਹੈਗੇ ਨੇ ਸੋ ਜਿਵੇਂ ਮੂਵਿੰਗ ਫੋਰਵਰਡ ਫੈਮਿਲੀ ਸਰਵਿਸਿਜ਼ ਸਾਊਥ ਏਸ਼ੀਅਨ ਯੂਥ ਮੈਂਟਲ ਹੈਲਥ ਬਹੁਤ ਸੰਸਥਾ ਇਸ ਵਨ ਵੌਇਸ ਕੈਨੇਡਾ ਨੂੰ ਸਪੋਰਟ ਕਰਕੇ ਇਹ ਖੜਾ ਕੀਤਾ ਸੀ ਐਂਡ ਦ ਰੀਜ਼ਨ ਬੀਇੰਗ ਇਜ਼ ਬਿਕਾਜ਼ ਵੀ ਵਰ ਨੋਟਿਸਿੰਗ ਲੋਟਸ ਆਫ ਮੈਂਟਲ ਹੈਲਥ ਇਸ਼ੂਜ਼ suicide rates going up ਬੱਚਿਆਂ ਦੀ ਜੋ ਕਹ ਲਓ rebellious attitudes ਹੋ ਰਹੇ ਸੀਗੇ you know ਬੇਸਮੈਂਟਾਂ ਦੀਆਂ ਕਈ ਵਾਇਰਲ ਵੀਡੀਓਜ਼ ਨਿਕਲ ਰਹੀਆਂ ਸੀਗੀਆਂ ਸੋ ਅਸੀਂ ਉਹਦੇ ਵਿੱਚ ਇਹ ਦੇਖਿਆ ਕਿ ਇਹਨਾਂ ਬੱਚਿਆਂ ਦੇ ਕੋਲ ਕੋਈ ਗਾਈਡੈਂਸ ਹੈ ਨਹੀਂ ਗੀ ਐਂਡ ਐਟ ਦ ਸੇਮ ਟਾਈਮ ਦੇ ਡੋਨਟ ਹੈਵ ਰਿਸੋਰਸਿਸ ਸੋ ਜਾਂ ਇਹਨਾਂ ਨੂੰ ਮਾਲੂਮ ਨਹੀਂ ਕਿ ਰਿਸੋਰਸ ਕਿੱਥੇ ਹੈਗੇ ਨੇ ਸੋ ਵੀ ਫੈਲਟ ਲਾਈਕ ਕਿ ਸਾਨੂੰ ਸਟੈਪ ਅਪ ਕਰਕੇ ਇਹਨਾਂ ਦੇ ਜੋ ਮਾਪਿਓ ਪਿੱਛੇ ਹੈਗੇ ਨੇ ਤਾਂ you know ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ ਜਦੋਂ ਸੁਸਾਈਡ ਬਾਰੇ ਸੁਣਦੇ ਨੇ ਜਾਂ ਕੋਈ ਬਾਡੀ ਆਪਾਂ ਵਾਪਸ ਇੰਡੀਆ ਭੇਜਦੇ ਹੈਗੇ ਆ ਤਾਂ ਉਹਦੇ ਕਰਕੇ ਸਾਨੂੰ ਇਹ ਹੋਇਆ ਕਿ ਅਸੀਂ ਖੜਾ ਹੋ ਕੇ ਤਾਂ ਇਹਨਾਂ ਦੇ ਜੋ ਮਾਪਿਓ ਹੈਗੇ ਨੇ ਉਹਨਾਂ ਦੀ ਜਗ੍ਹਾ ਲਈਏ ਐਂਡ ਗਾਈਡ them to the right direction so that they feel supported here when they come and they know where to turn to if they have any concerns or problems. Especially when it comes to exploitation. There's a lot of exploitation going on with these kids and sexual harassment as well. ਸੋ ਸੈਕਸ਼ੂਅਲ ਹਰਾਸਮੈਂਟ ਐਕਸਪਲੋਇਟੇਸ਼ਨ ਕਿੱਥੇ ਹੋ ਰਹੀ ਹੈ ਸਕੂਲਾਂ ਦੇ ਵਿੱਚ ਹੋ ਰਹੀ ਹੈ ਕੰਮਾਂ ਤੇ ਹੋ ਰਹੀ ਹੈ ਘਰਾਂ ਦੇ ਵਿੱਚ ਲੈਂਡਲੋਰਡਸ ਨਾਲ ਹੋ ਰਹੀ ਕਿੱਥੇ ਹੋ ਰਹੀ ਹੈ ਹਾਂਜੀ ਸੋ ਇਹ ਜਗ੍ਹਾ ਜਗ੍ਹਾ ਹੁੰਦੀ ਹੈਗੀ ਆ ਯੂ نو EMPLOYERS ਤੌਰ ਤੇ ਸਾਨੂੰ ਕੰਪਲੇਂਟਸ ਬਹੁਤ ਆਉਂਦੀਆਂ ਹੈਗੀਆਂ ਨੇ ਜਿੱਥੇ ਕਿ EMPLOYERS ਕਈ ਵਾਰੀ ਸੈਲਰੀਜ਼ ਨਹੀਂ ਦਿੰਦੇ ਇਹਨਾਂ ਨੂੰ ਕੰਮ ਕਰਾਉਂਦੇ ਨੇ ਜਾਂ ਆਪਦਾ ਬਿਜ਼ਨਸ ਬੰਦ ਕਰਕੇ ਬੈਂਕਰਪਸੀ ਡਿਕਲੇਅਰ ਕਰਕੇ ਯੂ نو ਦੇ ਜਸਟ ਐਕਟ ਲਾਈਕ ਦੇ ਡੋਨਟ ਹੈਵ ਅ ਬਿਜ਼ਨਸ ਅਵੇਲੇਬਲ ਐਨੀਮੋਰ EMPLOYERS ਆਰ ਐਕਸਪਲੋਇਟਿੰਗ ਐਟ ਅ ਲਾਰਜ ਲੈਵਲ ਕਿ ਇਹ ਮੋਰ ਜਿਵੇਂ ਕਹਿ ਲਓ ਵੀ ਬੱਚੇ ਤੋਂ ਕੰਮ ਕਰਾ ਕੇ ਉਹਨਾਂ ਨੂੰ ਥੋੜ੍ਹੀ ਬ੍ਰਾਈਬ ਕਰਦੇ ਰਹਿੰਦੇ ਹੈਗੇ ਆ ਕਿ ਅਸੀਂ ਤੁਹਾਨੂੰ ਦੇ ਦੇਵਾਂਗੇ ਜਾਂ ਪੀਜ਼ਾ ਖਿਲਾਉਂਦੇ ਰਹਿੰਦੇ ਆ ਜਾਂ ਪੌਪ ਵਗੈਰਾ and then at the end of the day they don't get their paycheck so a lot of kind of cases like that coming to us as well as ਕਿ ਵੀ ਦੂਸਰੇ ਪਾਸੇ ਹੈਗਾ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟਸ ਬਹੁਤ ਰੋਂਗ ਐਡਵਾਈਸ ਦੇ ਰਹੇ ਹੈਗੇ ਨੇ ਬਹੁਤ ਸਾਰੇ ਉੱਥੇ ਬਾਹਰ ਤਾਂ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟਸ ਸਹੀ ਕਰ ਰਹੇ ਨੇ ਕਿ ਕੁਛ ਸਹੀ ਵੀ ਕਰ ਰਹੇ ਨੇ ਕੰਮ ਬਟ ਮੋਸਟਲੀ ਜਿਵੇਂ ਬੱਚਿਆਂ ਨੂੰ ਲੁੱਟ ਹੋ ਰਹੀ ਹੈ ਇੱਥੇ ਪੈਸੇ ਵੱਧ ਦੇ ਰਹੇ ਨੇ ਤੇ ਜੋ ਉਹਨਾਂ ਨੂੰ ਪ੍ਰੋਮਿਸ ਕੀਤਾ ਜਾਂਦਾ files ਕਈ ਵਾਰੀ ਲੱਗਦੀਆਂ ਨਹੀਂ ਜਾਂ ਜੇ ਲੱਗਦੀਆਂ ਨੇ ਤਾਂ they're not guaranteed what they're promised and so ਬੱਚੇ ਬਹੁਤ ਡਾਊਨ ਹੋ ਕੇ ਉਹਨਾਂ ਦੀ ਮੈਂਟਲ ਹੈਲਥ ਤੇ ਬਹੁਤ ਇਫੈਕਟ ਪੈਂਦਾ ਸੈਕਸ਼ੂਅਲ ਹਰਾਸਮੈਂਟ ਵੱਲੋਂ ਸੇਮ ਸੌਰਟ ਆਫ ਸਟੋਰੀਜ਼ we're hearing ਕਦੇ ਲੈਂਡਲੋਰਡਸ ਕੁੜੀਆਂ ਨੂੰ ਤੰਗ ਕਰ ਰਹੇ ਹੈਗੇ ਨੇ ਕਦੇ EMPLOYERS ਵੱਲੋਂ ਜਾਂ you know they have to put up with a lot in the community even for working wise so ਜੇ ਕੰਮ ਵੀ ਕਰਦੀਆਂ ਕਿੱਥੇ ਤਾਂ ਕਈ ਵਾਰੀ ਉਹਨਾਂ ਨੂੰ ਮੁਸ਼ਕਲ ਆਉਂਦੀਆਂ ਹਰਾਸਮੈਂਟ ਹੋ ਰਹੀ ਹੈ ਉਹਨਾਂ ਨਾਲ ਤਾਂ ਇੱਦਾਂ ਦੇ ਵੀ ਸਾਡੇ ਕੋਲ ਕੇਸ ਕਾਫੀ ਆਉਂਦੇ ਨੇ ਤੇ you know that's where we guide them we teach them what their rights are the laws here and same thing with colleges ਦੇ ਵੱਲੋਂ ਜਿਵੇਂ ਇਹਨਾਂ ਨੂੰ ਰਿਸੋਰਸ ਘੱਟ ਹੁੰਦੇ ਨੇ ਸੋ ਕਾਉਂਸਲਿੰਗ ਘੱਟ ਉੱਥੇ ਕਹਿ ਲਓ ਵੀ ਇੰਨੀ ਮਿਲ ਨਹੀਂ ਰਹੀ ਇਹਨਾਂ ਨੂੰ ਸਪੈਸ਼ਲੀ ਕਲਚਰਲੀ ਸੈਂਸਿਟਿਵ ਸੋ ਜੇ ਆਪਾਂ ਦੇਖੀਏ ਬੱਚੇ ਜੋ ਬਾਹਰੋਂ ਆਉਂਦੇ ਆ ਉਹਨਾਂ ਨੂੰ ਪਹਿਲੀ ਗੱਲ ਇੱਥੇ ਅਡੈਪਟ ਕਰਨਾ ਜਾਂ ਲਾਈਫ ਸਟਾਈਲ ਕਲਚਰ ਦਾ ਨਹੀਂ ਪਤਾ ਹੁੰਦਾ ਤੇ ਜੇ ਕਾਉਂਸਲਰ ਨਾ ਹੋਵੇ ਮੂਹਰਿਓਂ ਅਵੇਲੇਬਲ they feel like they have nobody to turn to ਜੇ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਪੇਰੈਂਟਸ ਜਾਂ ਸਟੂਡੈਂਟਸ ਉਹ ਬਹੁਤ ਕਹਿੰਦੇ ਹੁੰਦੇ ਵੀ ਅਸੀਂ ਬਾਹਰ ਜਾਣਾ ਆ ਅਤੇ ਉੱਥੇ ਸਹੂਲਤਾਂ ਬਹੁਤ ਆ ਵੀ ਵਾਂਟ ਟੂ ਗੋ ਆਊਟ ਉੱਥੇ ਉਹਨਾਂ ਦੀ ਲਾਈਫ ਬਹੁਤ ਵਧੀਆ ਅਤੇ ਹੁਣ ਤੁਸੀਂ ਇਹ ਦੱਸਦੇ ਵੀ ਇੱਥੇ ਆ ਕੇ ਉਹਨਾਂ ਦੀ ਮੈਂਟਲ ਹੈਲਥ ਨੂੰ ਇਫੈਕਟ ਹੋ ਰਿਹਾ ਕੀ ਤੁਸੀਂ ਕਹੋਗੇ ਕੀ ਪਰਸੈਂਟੇਜ ਆ ਕਿ ਸਾਰੇ ਨਿਆਣਿਆਂ ਨੂੰ ਹੋ ਰਿਹਾ ਆ ਅੱਧਿਆਂ ਨੂੰ ਹੋ ਰਿਹਾ 25% ਨੂੰ ਹੋ ਰਿਹਾ ਕੀ ਸਟੈਟਿਸਟਿਕਸ ਆ you know, we were looking at like 70-80% of them. Like there's a high rate of mental health problems happening and the reason being is ਕਿਸੇ ਨੂੰ ਘੱਟ ਲੈਵਲ ਤੇ ਹੋ ਰਿਹਾ ਹੈਗਾ ਕਿਉਂਕਿ mental health ਦੇ ਵਿੱਚ ਵੀ ਕਈ mild cases ਹੁੰਦੇ ਨੇ ਕਈ severe ਹੁੰਦੇ ਨੇ severe ਹੁੰਦਾ ਜਿਵੇਂ ਕਿ suicidal thoughts ਹੈ ਨਾ ਪਰ mild ਵੀ ਬਹੁਤ ਹੋ ਰਹੀਆਂ ਨੇ cases ਆ ਰਹੇ ਨੇ ਸਾਡੇ ਕੋਲ ਜਿੱਥੇ they're not really suicidal but they feel like they have no support no guidance nobody here for them and ਜਿਹੜੇ private colleges ਨੇ ਉਹ ਹੋਰ ਵੀ ਲੁੱਟ ਕਰ ਰਹੇ ਹੈਗੇ ਨੇ students ਦੀ ਤਾਂ you know they sometimes keep their transcripts or they tell them they owe them more fees ਤਾਂ you know ਵੱਧ ਘੱਟ ਦੱਸ ਕੇ ਉਹਨਾਂ ਨੂੰ already ਜੋ ਪੈਸੇ ਲਏ ਹੁੰਦੇ ਨੇ ਤਾਂ ਉੱਥੇ ਉੱਪਰ ਦੀ ਹੋਰ ਐਡੀਸ਼ਨ ਕਰਕੇ ਉਹਨਾਂ ਨੂੰ ਦੱਸ ਰਹੇ ਨੇ ਕਿ you owe us more fees ਜਿਹੜੀ ਕਿ ਉਹਨਾਂ ਦੀ ਪਾਲਿਸੀਜ਼ ਦੇ ਵਿੱਚ ਨਹੀਂ ਹੁੰਦਾ so some of these kids don't know ਕਿ ਪਾਲਿਸੀਜ਼ ਇੱਥੇ ਕੀ ਹੈਗੀਆਂ ਨੇ right and so they fall into a trend ਕਿ ਵੀ they become sad they become depressed ਕਿ ਮੇਰੀ ਕੋਈ ਹੈਲਪ ਕਰਨ ਵਾਲਾ ਹੈ ਨਹੀਂ ਹੁਣ ਮੇਰੇ ਤੇ ਡੈਟ ਇੰਨਾ ਪੈ ਗਿਆ ਹੈਗਾ ਉੱਪਰ ਹੋਰ and at the same time so financial problems exploitation they face a lot of concerns ਤੇ ਉਹਦੇ ਨਾਲ ਜੇ ਹੁਣ ਆਪਾਂ ਆਪਦੇ ਵੱਲ ਹੀ
ਝਾਕੀਏ ਤਾਂ ਜੇ ਆਪਾਂ ਨੂੰ ਇਦਾਂ ਦੀਆਂ ਮੁਸ਼ਕਲਾਂ ਆਉਂਦੀਆਂ ਤਾਂ ਆਪਾਂ ਕਿੰਨੇ ਸਟ੍ਰੈਸ ਵਿੱਚ ਜਾਂਦੇ ਹਾਂ ਤੇ ਕਿੰਨੀ ਮੈਂਟਲ ਹੈਲਥ ਪ੍ਰੋਬਲਮ ਆਪਾਂ ਨੂੰ ਆਉਂਦੀ ਹੈਗੀ ਆ ਘਰਾਂ ਦੇ ਵਿੱਚ। ਸੋ ਸੇਮ ਇਹੀ ਬੱਚਿਆਂ ਦੀ ਇਹੀ ਸਟੋਰੀ ਹੈਗੀ ਆ ਕਿ ਇਹਨਾਂ ਨੂੰ ਮੈਂਟਲ ਹੈਲਥ ਵੱਲੋਂ ਬਹੁਤ ਇੱਦਾਂ ਮੁਸ਼ਕਲਾਂ ਆਉਂਦੀਆਂ ਹੈਗੀਆਂ ਨੇ ਜਦੋਂ ਕਿ ਇਹਨਾਂ ਨੂੰ ਲੱਗਦਾ ਵੀ ਸਾਡੇ ਲਈ ਕੋਈ ਇੱਥੇ ਹੈ ਨਹੀਂ ਗਾ, ਜਾਂ ਸਾਡੀ ਸਪੋਰਟ ਕਰਨ ਵਾਲਾ ਹੈ ਨਹੀਂ, ਜਾਂ ਸਾਨੂੰ ਗੱਲਬਾਤ ਕਰਨ ਵਾਲਾ ਹੈ ਨਹੀਂ, ਜਾਂ ਸਾਨੂੰ ਗਾਈਡੈਂਸ ਕਰਨ ਵਾਲਾ ਹੈ ਨਹੀਂ ਸਹੀ ਗੱਲ ਨੂੰ। ਸੋ ਜਦੋਂ ਉਹਨਾਂ ਨੂੰ ਕੋਈ ਰਸਤਾ ਨਹੀਂ ਲੱਭਦਾ ਤੇ ਫਿਰ ਅਖੀਰ ਦੇ ਵਿੱਚ ਸੁਸਾਈਡਲ ਥਾਟਸ ਉਹਨਾਂ ਦੇ ਮਨ ਦੇ ਵਿੱਚ ਆਉਂਦੇ ਆ। ਕੀ ਏਜ ਗਰੁੱਪਸ ਆ ਤੇ ਕੀ ਇਹਨਾਂ ਦੀ ਸਟੈਟਸ ਆ ਵੀ ਜਿਹੜਾ that turn to suicide? Right. So, simple thoughts, it starts off with just a pile of simple thoughts. ਜਿਵੇਂ ਹੁਣ ਆਪਾਂ ਕਿਤੇ ਵੀ ਜਾਂਦੇ ਹੈਗੇ ਨਵੀਂ ਜਗ੍ਹਾ, ਜੇ ਆਪਾਂ ਨੂੰ ਉਹਦੀ ਜਾਣਕਾਰੀ ਨਹੀਂ ਹੁੰਦੀ ਹੈਗੀ ਤਾਂ ਪਹਿਲੀ ਗੱਲ ਤਾਂ ਆਪਾਂ ਇੱਕਦਮ ਕਨਫਿਊਜ਼ ਐਂਡ ਲੋਸਟ ਫੀਲ ਕਰਦੇ ਹੈਗੇ ਆ। ਸੋ ਉੱਥੋਂ ਇਹਨਾਂ ਦੀ ਕਹਾਣੀ ਸ਼ੁਰੂ ਹੁੰਦੀ ਹੈਗੀ ਆ। ਸੋ ਫॉर ਇੰਸਟੈਂਸ ਦੇ ਕਮ ਟੂ ਦੀ 에ਅਰਪੋਰਟ, ਸਮ ਆਫ them don't have knowledge ਕਿ ਅਸੀਂ ਕਿੱਥੇ ਜਾਣਾ, ਇਸ ਤੋਂ ਬਾਅਦ ਕੌਣ ਸਾਡੀ ਸਪੋਰਟ ਕਰੂਗਾ, ਇੱਥੇ ਜਗ੍ਹਾ ਕਿਹੜੀ ਲੱਭਣੀ ਆ ਰਹਿਣ ਵਾਸਤੇ, ਕਿੱਥੇ ਅਸੀਂ ਹੁਣ ਸਕੂਲ ਤਾਂ ਉੱਧਰੋਂ ਇਹਨਾਂ ਦਾ ਸੈੱਟ ਕੀਤਾ ਹੁੰਦਾ, but sometimes when they come and arrive, the dreams that they've been shown on that end is entirely different. So ਇੱਥੇ ਜੋ ਇਹਨਾਂ ਦੀਆਂ ਡ੍ਰੀਮਸ ਹੁੰਦੀਆਂ ਨੇ, ਗੋਲਸ ਹੁੰਦੀਆਂ ਨੇ, ਕਈ ਵਾਰੀ ਉਹ ਜਦੋਂ ਇੱਥੋਂ ਆ ਕੇ ਰਿਐਲਿਟੀ ਦੇਖਦੇ ਨੇ ਤਾਂ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਇਹ ਤਾਂ ਮੈਨੂੰ ਗਲਤ ਦੱਸਿਆ ਗਿਆ ਜਾਂ ਸਹੀ ਨਹੀਂ ਹੈ। ਪਹਿਲਾਂ ਤਾਂ ਬਹੁਤ ਇੱਦਾਂ ਉਹਨਾਂ ਨੂੰ ਹੁੰਦਾ ਕਿ we don't like Canada. A lot of them feel that way. They feel like they don't fit in, ਕਿ ਅਸੀਂ ਦੂਸਰਿਆਂ ਦੇ ਵਿੱਚ ਅਸੀਂ ਜਿਵੇਂ ਮਿਕਸ ਇਨ ਨਹੀਂ ਹੋ ਰਹੇ ਹੈਗੇ, ਜਾਂ ਸਾਨੂੰ ਇੰਨੀ ਜਾਣਕਾਰੀ ਨਹੀਂ ਹੈ ਕਿ ਕਈ ਚੀਜ਼ਾਂ ਦੀ। ਐਂਡ ਜੇ ਉਹਨਾਂ ਨੂੰ ਤਾਂ ਜਿਨ੍ਹਾਂ ਨੂੰ ਤਾਂ ਗਾਈਡੈਂਸ ਮੂਹਰਿਓਂ ਮਿਲ ਜਾਂਦੀ ਹੈ ਠੀਕ, ਰਾਈਟ ਆਫ ਦ ਬੈਟ they find good friends or they are involved in a good school, they're okay, or they're at least better. I shouldn't say okay, they're better. But ਜਿਹੜੇ ਹੈਗੇ ਨੇ ਕਈ, ਉਹਨਾਂ ਨੂੰ ਤਾਂ ਸਪੈਸ਼ਲੀ ਜਿਹੜੇ ਪ੍ਰਾਈਵੇਟ ਕਾਲਜਸ ਦੇ ਵਿੱਚ ਥਰੂ ਆਉਂਦੇ ਨੇ ਉਸ ਸਿਸਟਮ ਦੇ ਵਿੱਚ, ਜਾਂ ਉੱਧਰੋਂ ਆਲਰੇਡੀ ਐਕਸਪਲੋਇਟੇਸ਼ਨ ਹੁੰਦੀ ਆ ਇਮੀਗ੍ਰੇਸ਼ਨ ਕੰਸਲਟੈਂਟ ਵੱਲੋਂ, ਉਹ ਸ਼ੁਰੂ ਤੋਂ ਹੀ ਉਹਨਾਂ ਨੂੰ ਮੈਂਟਲ ਹੈਲਥ ਆਲਰੇਡੀ ਸ਼ੁਰੂ ਹੋ ਜਾਂਦੀ ਹੈਗੀ ਆ। ਇੱਥੇ ਆ ਕੇ ਪਹੁੰਚਦੇ ਆਂ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਕਿੱਥੇ ਆ ਗਏ ਐਂਡ ਅਸੀਂ ਵਾਪਸ ਜਾਣਾ ਹੈਗਾ ਮਾਂ ਪਿਓ ਕੋਲ, ਜਾਂ ਅਸੀਂ ਉਹਨਾਂ ਨੂੰ ਮਾਂ ਪਿਓ ਨੂੰ ਦੱਸ ਨਹੀਂ ਸਕਦੇ ਕਿ ਅਸੀਂ ਇੱਥੇ ਆ ਕੇ ਕਿੰਨਾ ਫਸ ਗਏ ਹੈਗੇ ਆ। So there's lots of stories where they hide a lot from their parents to just make sure that their parents do not feel that ਕਿ ਵੀ ਅਸੀਂ ਬੱਚਿਆਂ ਨੂੰ ਕਿੱਥੇ ਭੇਜ ਦਿੱਤਾ ਹੈਗਾ। ਪਰ ਡਿੰਪਲ, ਇਹਦੇ ਵਿੱਚ ਫਿਰ ਕਿਹਦਾ ਕਸੂਰ ਆਪਾਂ ਕਹਿ ਸਕਦੇ ਹਾਂ? ਇਹ ਮਾਪਿਆਂ ਦਾ ਕਸੂਰ ਹੈ ਜਿਹੜੇ ਬੱਚਿਆਂ ਨੂੰ ਅਣਜਾਣਾ ਨੂੰ ਇੱਥੇ ਭੇਜ ਦਿੰਦੇ ਆ ਬਾਹਰਲੇ ਮੁਲਕ ਦੇ ਵਿੱਚ, ਜਿਨ੍ਹਾਂ ਨੂੰ ਕੋਈ ਰਾਈਟ ਗਾਈਡੈਂਸ ਹੈ ਨਹੀਂ, ਮੋਰੇ ਕੋਈ ਹੈ ਨਹੀਂਗਾ? ਇਹ ਸਕੂਲਾਂ ਦਾ, ਪ੍ਰਾਈਵੇਟ ਕਾਲਜਸ ਦਾ, ਉਹਨਾਂ ਦਾ ਹੀ ਗਲਤੀ ਆ ਕਿ ਉਹ ਨਹੀਂ ਉਹਨਾਂ ਨੂੰ ਗਾਈਡੈਂਸ ਦਿੰਦੇ, ਜਾਂ ਇਹ ਸਰਕਾਰਾਂ ਦੀ ਗਲਤੀ ਆ? I would say, ਤਰ੍ਹਾਂ ਦੀ ਇਹ ਗਲਤੀ ਹਰੇਕ ਲੈਵਲ ਤੇ ਹੈਗੀ ਆ, ਬਿਕਾਜ਼ ਐਟ ਦੀ ਐਂਡ ਆਫ ਦ ਡੇ ਅਸੀਂ ਬਹੁਤ ਕੋਸ਼ਿਸ਼ ਕੀਤੀ ਜਦੋਂ ਵਨ ਵੌਇਸ ਕੈਨੇਡਾ ਪਹਿਲਾਂ ਬਣਿਆ, ਆਰਗੇਨਾਈਜ਼ ਜਦੋਂ ਇਹ ਖੁੱਲੀ ਹੈਗੀ ਆ ਫਾਊਂਡੇਸ਼ਨ, ਤਾਂ ਉਸ ਵੇਲੇ ਅਸੀਂ ਮੀਡੀਆ 'ਚ ਵੀ ਉੱਧਰ ਇੰਡੀਆ ਵੱਲ ਪਾਈ ਸੀ ਨਿਊਜ਼ ਕਿ ਆਪਦੇ ਬੱਚਿਆਂ ਨੂੰ ਜਦ ਤੁਸੀਂ ਇੱਧਰ ਭੇਜਦੇ ਆ ਤਾਂ ਪਲੀਜ਼ ਉਹਦੀ ਰਿਸਰਚ ਕਰਕੇ ਭੇਜਿਆ ਕਰੋ। ਨਾਓ ਦਾ ਪ੍ਰੋਬਲਮ ਇਜ਼ ਆਪਾਂ ਨੂੰ ਵੀ ਪਤਾ ਕਿ ਇੰਡੀਆ 'ਚ ਕੀ ਕੁਛ ਹੋ ਰਿਹਾ ਹੈਗਾ। ਸੋ ਕੱਲੀ ਇੰਡੀਆ ਨਹੀਂ, ਚਾਈਨਾ ਤੋਂ ਵੀ ਹੁੰਦੇ ਆ ਇੰਟਰਨੈਸ਼ਨਲ ਸਟੂਡੈਂਟਸ, ਹੋਰ ਜਗ੍ਹਾ ਤੋਂ ਵੀ ਆਉਂਦੇ ਆ, ਪਰ ਜਿਹੜੀ ਜਿੰਨੀ ਪਾਪੂਲੇਸ਼ਨ ਅਸੀਂ ਇੱਥੇ ਦੇਖਦੇ ਹਾਂ ਜਿਨ੍ਹਾਂ ਨੂੰ ਸਭ ਤੋਂ ਵੱਧ ਪ੍ਰੋਬਲਮਸ ਆ ਰਹੀਆਂ ਉਹ ਹੈਗੇ ਨੇ ਆਪਣੇ ਪੰਜਾਬ ਜਾਂ ਇੰਡੀਆ ਤੋਂ। ਸੋ some are from Delhi, some are from Punjab, and some are from different parts of India, mostly Punjabi. So ਜਦੋਂ ਅਸੀਂ ਇਹ ਦੇਖਦੇ ਹਾਂ ਤਾਂ ਸਾਨੂੰ ਬਹੁਤ ਮੁਸ਼ਕਿਲ ਲੱਗਦੀ ਹੈਗੀ ਆ ਗੱਲ ਇਹ ਸਮਝਣੀ ਕਿ ਜਿਹੜੇ ਪੰਜਾਬ ਤੋਂ ਆਉਂਦੇ ਆ ਤਾਂ ਉਹਨਾਂ ਨੂੰ ਇਹ ਤਾਂ ਹੈਗਾ ਕਿ ਅਸੀਂ ਬੱਚਿਆਂ ਨੂੰ ਬਾਹਰ ਭੇਜੀਏ, but at the end of the day they're obviously being either misguided, ਜਾਂ ਫਿਰ ਉਹਨਾਂ ਨੂੰ ਇਹੀ ਹੈਗਾ ਵੀ ਕਿਵੇਂ ਨਾ ਕਿਵੇਂ ਉਹ ਬਾਹਰ ਜਾ ਕੇ ਠੀਕ ਹੋ ਜਾਣਗੇ। ਪਰ ਜਦੋਂ ਅਗਲੇ ਦਾ ਬੱਚਾ ਇੱਦਾਂ ਖੋਂਦਾ ਹੈਗਾ, ਜਿਵੇਂ ਸੁਸਾਈਡ ਦੇ ਨਾਲ ਜਾਂ ਕਿਸੇ ਹੋਰ ਤਰੀਕੇ ਨਾਲ ਐਕਸੀਡੈਂਟ ਹੋ ਗਿਆ, ਸੁਸਾਈਡ ਹੋ ਗਿਆ, ਫਿਰ ਮਾਂ ਪਿਓ ਬਹੁਤ ਗਿਲਟੀ ਫੀਲ ਕਰਦੇ ਹੈਗੇ ਨੇ। ਸੋ ਆਈ ਥਿੰਕ ਜਿਹੜੀ ਸਮਝ ਹੈਗੀ ਆ ਕਿ ਪਹਿਲਾਂ ਹੀ ਉੱਧਰੋਂ ਜਿਹੜੇ ਇੱਥੋਂ ਦੇ ਰਿਸ਼ਤੇਦਾਰ ਹੈਗੇ ਨੇ ਜਾਂ ਇੱਥੋਂ ਦੇ ਗਾਈਡੈਂਸ ਹੈਗੀ ਆ, ਪਹਿਲਾਂ ਉਹ ਤਾਂ ਸਹੀ ਤਰੀਕੇ ਨਾਲ ਗਾਈਡ ਕਰਕੇ ਬੱਚੇ ਨੂੰ ਸਹੀ ਐਂਟਰੀ ਇੱਥੇ ਕੈਨੇਡਾ 'ਚ ਦਿਲਾਓ ਤਾਂ ਕਿ they feel that support. Now problem ਇੱਥੋਂ ਵੀ ਹੁੰਦੀ ਹੈ, ਕਈ ਰਿਸ਼ਤੇਦਾਰ ਵੀ ਇੱਕ ਦੂਜੇ ਦੀ ਹੈਲਪ ਨਹੀਂ ਕਰਦੇ ਹੈਗੇ। So there has been stories like that coming forward as well. So ਇਹ complex problem ਹੈਗੀ, and ਜਦੋਂ ਆਪਾਂ ਦੇਖਦੇ ਹਾਂ ਜਦੋਂ ਬੱਚਾ ਇੱਥੇ ਆਉਂਦਾ, private colleges, regular even universities and colleges ਜੋ ਵੱਡੀਆਂ ਹੈਗੀਆਂ ਨੇ, 3 times the amount ਇਹਨਾਂ ਤੋਂ ਟਿਊਸ਼ਨ ਲੈਂਦੀ ਹੈਗੀ ਆ ਰੈਗੂਲਰ ਬੱਚਿਆਂ ਨਾਲੋਂ ਜੋ ਇੱਥੇ ਦੇ ਬੱਚੇ ਹੈਗੇ ਨੇ ਡੋਮੈਸਟਿਕ ਨਾਲੋਂ। ਸੋ ਜੋ 3 times the amount ਆਪਾਂ ਟਿਊਸ਼ਨ ਲੈਂਦੇ ਆ ਤਾਂ ਉਹਨਾਂ ਲਈ ਰਿਸੋਰਸ ਘੱਟ ਤੋਂ ਘੱਟ ਨੇ, ਉਹਨਾਂ ਦੀ ਰਿਸੋਰਸ ਵੀ ਉਵੇਂ 3 times amount ਹੋਣੀ ਚਾਹੀਦੀ ਹੈਗੀ ਆ, ਰਾਈਟ? ਸੋ we're finding that
that's another level of problem ਉੱਥੋਂ ਬੱਚੇ ਦੀ ਜ਼ਿਆਦਾ mental health problem ਸ਼ੁਰੂ ਹੁੰਦੀਆਂ ਨੇ then ਫਿਰ ਜੇ ਆਪਾਂ government ਵੱਲ ਦੇਖੀਏ government ਨੇ ਇਹ ਤਾਂ allow ਕਰ ਦਿੱਤਾ ਕਿ ਬੱਚੇ ਇੱਥੇ ਆਉਣ immigration ਵੱਲੋਂ so they're allowing lots of students to come here student visas are very much easier to access now but at the end of the day ਉਹ ਵੀ ਫਿਰ ਕੀ ਕਰ ਰਹੇ ਨੇ ਕਿ students ਨੂੰ ਇੱਥੇ country 'ਚ ਆਪਾਂ ਬਾਹਰ ਰਹੇ ਹਾਂ ਪਰ ਇਹਨਾਂ ਦੀ resource ਵੀ ਫਿਰ ਉਨੇ ਹੋਣੇ ਚਾਹੀਦੇ ਨੇ ਗਾਹਾਂ right so that's where we kind of find the government at fault as well ਕਿ ਵੀ ਜੇ ਤੁਸੀਂ ਬੱਚਿਆਂ ਨੂੰ ਇੱਥੇ ਬਾਹਰ ਦੇ ਤਾਂ you should have enough resources available for them so that even if they're reaching the airport there should be a welcome package or something for them available right off the bat give resources on it don't feel alone right it's as simple as that it's not that difficult to guide them once you get a hold of them problem ਇਹ ਹੁੰਦੀ ਹੈ ਕਿ ਇਹ ਵਿਚਾਰੇ ਸਾਡੇ ਕੋਲ like eventually they come to One Voice Canada and then we're guiding them which is problematic because ਜਿਹੜੇ non-profit ਆਪਣਾ organization ਜਿੰਨੇ ਵੀ ਖੜੇ ਹੋਏ ਨੇ ਇਹ ਸਭ ਤਾਂ ਹੀ ਖੜੇ ਹੋਏ ਨੇ because there's nobody for them so there's also other organizations on Team We Care Vi Kargia and there's lots in Ontario that are forming specifically for international students ਸੋ ਸਰਕਾਰਾਂ ਨਾਲ ਗਵਰਨਮੈਂਟ ਨਾਲ ਤੁਹਾਡੀ ਕਿੰਨੀ ਕੁ ਕੰਟੈਕਟ ਹੈਗੀ ਆ ਕੀ ਤੁਸੀਂ ਇਹ ਜਿਹੜੇ ਮਸਲੇ ਉਹਨਾਂ ਦੇ ਸਾਹਮਣੇ ਰੱਖੇ ਤੇ ਕੀ ਉਹਨਾਂ ਨੇ ਇਨੀਸ਼ੀਏਟ ਕੁਝ ਕੀਤਾ ਕੁਝ ਕਰ ਰਹੇ ਆ ਇਸ ਵੇਲੇ So like ਇਸ ਵੇਲੇ ਜਿਵੇਂ PR ਥੋੜੀ ਸੌਖੀ ਕਰ ਦਿੱਤੀ ਹੈਗੀ ਆ in some aspects 18 ਮਹੀਨਿਆਂ ਦੇ ਵਿੱਚ ਤੁਸੀਂ PR ਕਈ ਬੱਚੇ ਲੈ ਸਕਦੇ ਆ the limited numbers so ਜੇ ਆਪਾਂ ਹੁਣ ਅੱਜ ਦੀ ਔਰ ਕੱਲ ਦੀ ਨਿਊਜ਼ ਵੀ ਸੁਣੀਏ 90,000 ਜੋ ਉਹਨਾਂ ਨੇ ਕਿਹਾ essential workers ਦੇ ਤੌਰ ਤੇ ਰੱਖਣਗੇ and they will allow migrant workers or students to apply for that PR purpose ਉਹ 'ਚ ਇਹ ਪ੍ਰੋਬਲਮ ਹੁੰਦੀ ਹੈ ਕਿ ਪਹਿਲਾਂ ਤਾਂ ਬੱਚੇ ਨੂੰ IELTS ਚਾਹੀਦਾ for sure make sure that they have that standard right and secondly ਇਹ ਹੈਗਾ ਕਿ they 90,000 ਜੇ ਆਪਾਂ ਦੇਖੀਏ the amount of students that are coming here so they're allowing I think 40,000 international students to become PR quicker and especially in essential workers ਜਾਂ technical trade ਜਾਂ ਹੋਰ ਜਗ੍ਹਾ 'ਚ so 40,000 ਜੇ ਆਪਾਂ ਹਿਸਾਬ ਲਾਈਏ stats ਜਿੰਨੇ ਬੱਚੇ ਆ ਰਹੇ ਨੇ ਹੁਣ ਉਸ ਹਿਸਾਬ ਨਾਲ ਤਾਂ ਕੁਛ ਨਹੀਂ ਹੈ so and the second aspect we're very happy that they've announced that because at least 40,000 kids will feel less suffocated ਆਪਾਂ ਨੂੰ ਇਹ ਪਤਾ ਵੀ ਜਦੋਂ ਬੱਚਾ ਇੱਥੇ ਆਉਂਦਾ that they're planning on staying they may not be wanting to go back right and so to make the PR process easier is a good thing but on the other hand ਜੇ ਆਪਾਂ ਦੇਖੀਏ ਹੁਣ ਉਹਨਾਂ ਨੇ ਕੀ ਹੋ ਰਿਹਾ ਕਿ ਜਿਨ੍ਹਾਂ ਨੇ PR ਲੈਣੀ ਆ lineups lag gaya already immigration consultants offices the mure and so or phoning them right so if you hear the immigration consultants or the lawyers talk right now there's multiple people coming to them for ਜਦੋਂ ਦੀ ਨਿਊਜ਼ ਕੱਲ ਦੀ ਨਿਕਲੀ ਹੈਗੀ ਆ ਸੋ ਇਹਦੇ ਨਾਲ ਕੀ ਹੁੰਦਾ ਹੁਣ ਉਹ ਫੇਰ ਐਕਸਪਲੋਇਟੇਸ਼ਨ ਸ਼ੁਰੂ ਹੋ ਸਕਦਾ over the next 6 months because ਉਹਨਾਂ ਨੇ ਬੱਚਿਆਂ ਨੂੰ they may be able to get them that PR but they might charge them more now right so we're facing that ਹੁਣ ਕੱਲ ਦੀ ਇਹੀ ਸਾਡੇ ਕੋਲ concerns ਆ ਰਹੇ ਨੇ ਕਿ ਬੱਚੇ ਫੇਰ ਐਕਸਪਲੋਇਟ ਹੋਣਗੇ 6 ਮਹੀਨਿਆਂ ਲਈ ਜਦੋਂ ਤੱਕ ਉਹਨਾਂ ਨੂੰ ਆਹ PR process ਨਹੀਂ ਹੁੰਦਾ ਪੂਰਾ 40,000 ਜਿੰਨੇ ਵੀ ਹੈਗੇ ਨੇ so that's our worry now so on one hand you've made a good decision on the other hand it's still not solving the problem ਸੋ ਸਰਕਾਰਾਂ ਨੂੰ ਫਿਰ ਹੋਰ ਕੀ ਕਰਨਾ ਚਾਹੀਦਾ ਇਹ ਹੁਣ ਓਬਵੀਅਸਲੀ ਹੁਣ ਤੁਸੀਂ ਕਹਿੰਦੇ ਐਕਸਪਲੋਇਟੇਸ਼ਨ ਹੁੰਦੀ ਆ ਫੀਸ ਜ਼ਿਆਦਾ ਚਾਰਜ ਕਰਦੇ ਇਮੀਗ੍ਰੇਸ਼ਨ ਵਾਲੇ ਕਾਲਜਸ ਵੀ ਕਰਦੇ ਆ ਸੋ ਇਹ ਤੁਸੀਂ ਕੋਈ ਇੱਦਾਂ ਕੰਪਲੇਨ ਵੀ ਕਰਦੇ ਆ ਲਾਈਕ ਹੈਵ ਯੂ ਐਕਚੁਅਲੀ ਗੋਨ ਫੋਰਵਰਡ ਹੈਵ ਯੂ ਪੁੱਟ ਇਟ ਡਾਊਨ ਔਨ ਦ ਟੇਬਲ ਐਂਡ ਆਰ ਦੇ ਐਕਚੁਅਲੀ ਡੂਇੰਗ ਸਮਥਿੰਗ ਅਬਾਊਟ ਇਟ collectively right so I mean that's why we started collecting data for that report and ਉਹ report covid ਤੋਂ ਪਹਿਲਾਂ ਦੀ ਹੈਗੀ ਆ so ਜੇ covid ਦੇ ਵਿੱਚ ਅਸੀਂ ਦੇਖੀਏ ਅਸੀਂ covid alone ਦੇ ਵਿੱਚ at least 1,400 students ਦੀ help ਕੀਤੀ ਆ ਚਾਹੇ ਉਹ financially ਚਾਹੇ ਉਹ mental health ਵੱਲੋਂ ਕਿਸੇ ਤੌਰ ਤੇ ਅਸੀਂ 1,400 ਜਿੱਥੇ ਤੱਕ ਅਸੀਂ record ਰੱਖਿਆ right and it could be more than that because sometimes we lose track however majority of the time when we're documenting our cases we notice ਕਿ we some of them do go to politicians and do ask for help and ਉੱਥੋਂ ਵੀ ਉਹਨਾਂ ਨੂੰ ਕਈ ਵਾਰੀ like ਇੱਦਾਂ ਲੱਗਦਾ ਵੀ ਸਾਡੀ ਜੋ problem ਹੈਗੀ ਉਹ solve ਨਹੀਂ ਹੋ ਰਹੀ ਹੈਗੀ so then they come to us and then we have to step in and mediate whether it's with their employer or immigration consultant or whoever else ਹੈ ਨਾ and the problem is that ਜਿਹੜੀ government ਹੈਗੀ ਆ ਇਹਨਾਂ ਨੂੰ step up ਕਰਨਾ ਚਾਹੀਦਾ ਹੈਗਾ ਜਿੱਥੇ ਤੱਕ ਅਸੀਂ ਦੇਖਦੇ ਹਾਂ they need to step up the colleges all need to step up ਇਹਨਾਂ ਨੂੰ resource ਹੋਰ provide ਕਰਨੇ ਚਾਹੀਦੇ ਆ
ਐਂਡ ਐਟ ਦੀ ਐਂਡ ਆਫ ਦ ਡੇ ਇਹਨਾਂ ਨੂੰ ਗਾਈਡੈਂਸ ਜੋ ਹੈਗੀ ਆ ਚਾਹੇ ਉਹ ਸੈਮੀਨਾਰਸ ਦੇ ਤਰੀਕੇ ਤੌਰ 'ਤੇ ਚਾਹੇ ਉਹ ਕਾਉਂਸਲਰਸ ਦੇ ਹਿਸਾਬ ਨਾਲ ਜਿਵੇਂ ਵੀ ਹੈਗੀ ਆ ਇਹਨਾਂ ਨੂੰ ਗਾਈਡੈਂਸ ਦੇਣੀ ਚਾਹੀਦੀ ਆ ਬੱਚਿਆਂ ਨੂੰ when they come here there should be some sort of form of a mini orientation or something for these kids that they learn about all these resources or orientation or something. That's what we would like from them in the colleges, right? Give me mini orientation ਇਹਨਾਂ ਦੀ ਹੋਣੀ ਚਾਹੀਦੀ ਆ resources available ਜਿੱਥੇ ਇਹਨਾਂ ਦੀ ਮੇਨ ਵੈਬਸਾਈਟਸ ਹੈਗੀਆਂ ਉੱਥੇ ਡਿਸਪਲੇ ਹੋਣਾ ਚਾਹੀਦੇ ਆ ਤਾਂ ਕਿ ਬੱਚੇ ਨੂੰ ਇਹ ਨਾ ਲੱਗੇ ਵੀ ਮੈਨੂੰ ਪਤਾ ਹੀ ਨਹੀਂ ਵੀ ਮੈਂ ਕਿੱਥੇ ਜਾਵਾਂ for help, right? ਹੁਣ One Voice Canada is we are revamping our website just to do that. ਅਸੀਂ resource ਥੋੜੇ ਬਹੁਤ ਆਪਦੇ website ਤੇ ਪਾਏ ਸੀ but now we're creating a whole page of just resources for the main provinces across Canada ਤਾਂ ਕਿ ਬੱਚੇ ਨੂੰ they can turn to One Voice Canada and say okay I know where a resource is if I'm looking for rental help, if I'm looking for employment help or you know all the different categories. ਤਾਂ ਆਈ ਥਿੰਕ ਇਹੀ ਕੰਮ ਗਵਰਨਮੈਂਟ ਨੂੰ ਕਰਨਾ ਚਾਹੀਦਾ ਇਹੀ ਕੰਮ ਕਾਲਜਸ ਨੂੰ ਕਰਨਾ ਚਾਹੀਦਾ ਐਂਡ ਜੋ ਪ੍ਰਾਈਵੇਟ ਕਾਲਜ ਹੈਗੇ ਨੇ ਉਹਨਾਂ ਦੇ ਉੱਪਰ ਗਵਰਨੈਂਸ ਚਾਹੀਦੀ ਹੈਗੀ ਆ ਬਿਕਾਜ਼ ਦੇ ਆਰ ਰੀਅਲੀ ਬੈਡਲੀ ਐਕਸਪਲੋਇਟਿੰਗ ਥੀਸ ਕਿਡਸ ਐਂਡ ਯੂ ਨੋ ਜੋ ਪ੍ਰਾਈਵੇਟ ਕਾਲਜ ਹੁੰਦੇ ਆ ਉਹ ਇੱਕ ਰੂਮ ਜਾਂ 2 ਰੂਮ ਦੇ ਬਣੇ ਹੁੰਦੇ ਨੇ ਅਤੇ ਉੱਥੇ ਬੱਚੇ ਨੂੰ ਕਈ ਵਾਰੀ ਨਾ ਤਾਂ ਪੜ੍ਹਨ ਨੂੰ ਪ੍ਰੋਪਰ ਬੁੱਕਸ ਹੁੰਦੀਆਂ ਨੇ ਆਈਵ ਬਿਨ ਇਨ ਅ ਕਪਲ ਆਫ ਦੈਮ ਵੇਅਰ ਦ ਕਿਡਸ ਹੈਵ ਟੇਕਨ ਮੀ ਟੂ ਡੂ ਅ ਮੀਟਿੰਗ ਫॉर ਐਕਸਪਲੋਇਟੇਸ਼ਨ ਕੇਸਿਸ ਐਂਡ ਇਟਸ pretty much basically you know the 1 room 2 room colleges. ਸੁਸਾਈਡ ਜਿਹੜਾ ਅਖੀਰਲਾ ਸਟੈਪ ਹੁੰਦਾ ਹੈ ਜਦੋਂ ਬੱਚੇ ਬਾਹਲੇ ਜ਼ਿਆਦਾ ਇਫੈਕਟ ਹੁੰਦੇ ਉਹਨਾਂ ਨੂੰ ਕੋਈ ਹੋਰ ਰਸਤਾ ਨਹੀਂ ਲੱਭਦਾ ਆਬਵੀਅਸਲੀ ਪੁਲਿਸ ਤੋਂ ਵੀ ਕਈ ਡਰਦੇ ਆ ਵੀ ਅਸੀਂ ਡੀਪੋਰਟ ਨਾ ਹੋ ਜਾਈਏ ਮੁੜ ਕੇ ਜੇ ਅਸੀਂ ਸਾਡੇ ਲੈਂਡਲੋਰਡ ਦੇ ਵਰਖਲਾਫ ਜਾਂ ਇੰਪਲੋਇਰ ਦੇ ਵਰਖਲਾਫ ਕੋਈ ਕੰਪਲੇਂਟ ਕੀਤਾ ਸੋ ਜਦੋਂ ਤੁਹਾਡੇ ਕੋਲ ਆਉਂਦੇ ਆ ਕਿਹੜੀ ਕੰਪਲੇਂਟਸ ਲੈ ਕੇ ਆ ਸਕਦੇ ਆ ਜਾਂ ਕਿਹੜੇ ਉਹ ਇਸ਼ੂਜ਼ ਤੁਹਾਡੇ ਕੋਲ ਲੈ ਕੇ ਆ ਸਕਦੇ ਤੇ ਕਿਵੇਂ ਤੁਹਾਨੂੰ ਕੰਟੈਕਟ ਕਰ ਸਕਦੇ ਆ ਹਾਂਜੀ ਸੋ One Voice Canada ਨੂੰ ਤੁਸੀਂ ਸਾਨੂੰ help@onevoicecanada.org ਜਾਂ helpbc@onevoicecanada.org ਤੇ ਕੰਟੈਕਟ ਕਰ ਸਕਦੇ ਹੈਗੇ ਨੇ or info@onevoicecanada.org. We have 3 different emails. If you're looking for general information, you can do it at info@onevoicecanada. If you're looking for actual help, then at helpbc@onevoicecanada.org. ਐਂਡ ਇਹਦੇ ਤਰੀਕੇ ਨਾਲ ਅਸੀਂ ਜਦੋਂ ਈਮੇਲਸ ਜਿਹੜੇ ਸਾਡੇ ਬੱਚੇ ਹੈਗੇ ਨੇ ਗਾਹਾਂ ਵਾਲੰਟੀਅਰ ਕਰਦੇ ਨੇ ਸੋ ਸਾਡੇ ਨਾਲ ਕਈ ਲੀਡਰਸ ਹੁਣ ਲੱਗ ਚੁੱਕੇ ਨੇ ਅਸੀਂ ਲੀਡਰਸ ਕਮਿਊਨਿਟੀ ਦੇ ਵਿੱਚ ਜੋ ਇੰਟਰਨੈਸ਼ਨਲ ਸਟੂਡੈਂਟਸ ਪਹਿਲਾਂ ਦੇ ਆਏ ਹੋਏ ਨੇ ਤਾਂ ਉਹਨਾਂ ਨੂੰ ਲੀਡਰਸ ਬਣਾ ਕੇ ਇਸੇ ਆਰਗੇਨਾਈਜੇਸ਼ਨ 'ਚ ਉਹ ਹੁਣ ਹੋਰ ਗਾਈਡੈਂਸ ਦਿੰਦੇ ਨੇ ਹਰੇਕ ਨੂੰ ਸੋ ਬੱਚਾ ਫੀਲ ਸੇਫ ਕਿ ਵੀ ਯੂ ਨੋ ਮੈਂ ਟਰਸਟ ਕਰ ਸਕਦਾ ਕਿ ਇਹਨਾਂ ਨੇ ਵੀ ਉਹੀ ਸਟੋਰੀ ਥਰੂ ਨੰਗੇ ਹੈਗੇ ਨੇ ਤਾਂ ਇਹਨਾਂ ਨੂੰ ਸਭ ਜਾਣਕਾਰੀ ਹੋ ਗਈ ਆ ਹੁਣ ਤੇ they can guide them. So that's how we make the individual feel safe with us, the student. ਕਿ ਤੁਹਾਨੂੰ ਜੋ ਜਾਣਕਾਰੀ ਮਿਲੂਗੀ we have about 50 advisors on board who are in their own profession just volunteering their time and so they're able to give that experience and guidance in a very valuable way to the student. ਥੈਂਕ ਯੂ ਸੋ ਮਚ ਰਵਿੰਦਰ ਤੁਸੀਂ ਇਹ ਟਾਈਮ ਕੱਢ ਕੇ ਇਹ ਵੈਰੀ ਇੰਪੋਰਟੈਂਟ ਇਸ਼ੂ ਸੀਗਾ ਜੋ ਅਸੀਂ ਮੋਰੇ ਲੈ ਕੇ ਆਉਣਾ ਸੀ ਸਾਡੇ ਵਿਊਅਰ ਦੇ ਸੋ ਥੈਂਕ ਯੂ ਸੋ ਮਚ ਐਂਡ ਅਗੇਨ ਫॉर ਦ ਵਰਕ ਦੈਟ ਯੂ ਡੂ ਇਨ ਦ ਕਮਿਊਨਿਟੀ ਥੈਂਕ ਯੂ ਸੋ ਮਚ ਧੰਨਵਾਦ ਸਾਰਿਆਂ ਦਾ ਸੋ ਉਮੀਦ ਕਰਦੀ ਹਾਂ ਅੱਜ ਦੇ ਪ੍ਰੋਗਰਾਮ ਤੋਂ ਤੁਸੀਂ ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਖਾਸ ਕਰਕੇ ਜਿਹੜੇ ਸਾਡੇ ਸਟੂਡੈਂਟਸ ਇੰਡੀਆ ਤੋਂ ਆ ਰਹੇ ਆ ਜਿਹੜੇ ਪੇਰੈਂਟਸ ਉਹਨਾਂ ਨੂੰ ਇੱਥੇ ਭੇਜਣਾ ਚਾਹੁੰਦੇ ਆ ਬਿਨਾਂ ਤੁਸੀਂ ਆਪਣੇ ਹੋਮਵਰਕ ਕੀਤੇ ਤੋਂ ਬਗੈਰ ਕੋਈ ਵੀ ਇਮੀਗ੍ਰੇਸ਼ਨ ਕੰਸਲਟੈਂਟ ਨਾਲ ਤੁਸੀਂ ਗੱਲ ਜਦੋਂ ਕਰਦੇ ਆ ਸਾਰਾ ਕੁਝ ਪਤਾ ਕਰਿਓ ਪੁੱਛ ਕੇ ਤੁਸੀਂ ਕਿੱਥੇ ਜਾਣਾ ਕਿੱਥੇ ਪਹੁੰਚ ਰਹੇ ਆ ਕਾਲਜਸ ਦੀ ਕੀ ਫੀਸ ਜਾਂ ਕੀ ਤੁਹਾਨੂੰ ਉੱਥੇ ਮਿਲਿਆ ਅਤੇ ਬਾਕੀ ਜਿਹੜੇ ਇੱਥੇ ਪਹੁੰਚੇ ਆ ਤੁਹਾਡੇ ਵਾਸਤੇ ਇੱਥੇ ਬਹੁਤ ਰਿਸੋਰਸਿਸ ਆ ਸੁਸਾਈਡ ਇਜ਼ ਨਾਟ ਦੀ ਆਨਸਰ ਵਨ ਵੋਇਸ ਕੈਨੇਡਾ ਵਰਗੇ ਬਹੁਤ ਸੰਸਥਾ ਇੱਥੇ ਹੈਗੇ ਆ ਦਪਿੰਦਰ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਤੁਸੀਂ ਕਿੰਨਾ ਇਹਨਾਂ ਸੰਪਰਕ ਕਰ ਸਕਦੇ ਆ ਕੱਲ੍ਹ ਨੂੰ ਤੁਹਾਡੇ ਵਾਸਤੇ ਇੱਕ ਨਵਾਂ ਸ਼ੋਅ ਅਸੀਂ ਲੈ ਕੇ ਹਾਜ਼ਰ ਹੋਵਾਂਗੇ ਕੱਲ੍ਹ ਨੂੰ ਤੁਹਾਡੀ ਆਪਣੀ ਸੁੱਖੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ